भी आ गया हूँ आप सरपंच सद के जो पिछले साल जताया सी आप उतक जितावे फिर आप भी कमीशन चाहिए फिर जितूगा तो उ सरपंच है जो होर कोई मर्जी खड़ा हो जाए देखा कि खड़ा होंगे ये सामने चल देखते हैं फिर चल फोन लग गए फिर बंदे हैलो हाँ जी एमएलए साहब सत श्रीकाल तो अपना हूँ सरपंचा की वोट शुरू हो चुकी है। हाँ जी हाँ जी तो हूँ तू खड़ा होएगा फिर। हाँ जी हाँ जी एक बंदा होर आई अपने खिलाफ केड़ा बंदा गा काश ना जी वह ओए काश कुछ बहुत आए थे बहुत गए चिंता ना कर तू थोड़ी फुल सपोर्ट चाहिए जी फुल सपोर्ट है मेरे वालों जितना पैसा चाहिए तेन थोड़ी सपोर्ट चाहिए जित बट पर पी है जित कोई नहीं अपनी हाथ तक गए 25 साल हो गए अपन इलेक्शन खड़े कोई नहीं पैसे सू वाधू मिल जाएगी जिन्ना हो सके उन्ने खवाओ लोगों वोट खरीदो तो वोट लो सारी ठीक है जी ओके जी ओके ठीक है अपना हूँ हरजीत ने गल हो तो चुकी सरपंच तो 3 साल हो गए उन्होंने बनते पर हूँ आप को जा गए जो काश कहता सगा वो चलो भी हूँ उन्होंने भी मैं फोन किया आ जूगा वह चल देखते हैं फिर की बनता वो साहब का फोन आया से यार वो बुलाते चल चल फिर हेलो अम्बाल साहब हाँ तू सरपंच खड़ा होना हो धमकी दे रहा तू छोटा मुड़ा दो कौड़ी का सरपंच है तू सरपंच अज तक बनया भी नहीं करो जी बस 2 करोड़ तो नहीं होना यार होना 1.5 करोड़ है 1.5 करोड़ चल जाएगा 1.5 करोड़ चल जाएगा चल दूजे सरपंच का करो जी बस दूजा सरपंच यार अपन वो भी बहुत ना करके गया मेरे नाल बहुत बदतमीजी ना गल करके गया वो कुछ करो उन्हें ठल पाओगे ना ठल दा कोई नहीं पा देंगे तो ना छेती ठल पाओगे उन्हें चल पैसे तेरे अकाउंट च आ गए। हाँ जी हाँ जाके देख जब तो अपनी बटते पई हो मेरा किन्ने परसेंट होगा जो एमएलए सरपंच बन गया तू मेरा किन्ने परसेंट होगा हिस्सा छोटा जिन्ना कहूंगे जी छोटा उन्ना होगा 70% मेरा हिस्सा होगा कोई गल नहीं छोटे तो बाहर आई ठीक है एदा करो जी दूजे दा एदा भी कोई कर दे इहनू भी बिठाउणे आ इहनू एवें नहीं फिर इहनू धमकां धुमकां देणियां पैणगियां जे चुप करके बह गया तां ठीक आ नहीं तां उठण दे देखदे आ की करदा नहीं चुप करके बहण वाला तां बंदा है नहीं हरजीत करोड़ रुपया इलेक्शन की डेट भी नेड़े है करके तो करके गेम बजाना पौगा अपन काश का एवं नहीं बस चाहन वाला बंदा हरजीत डिफाल्टर ही है डिफाल्टर का आप भी बहुत घट नहीं चल कर दे फिर अकेला जाना वो को देके आना धमकी भी बच्चा आपका बचा कर ला ठीक है बह जाएगा ठीक है नहीं तो उठेगा तो तेरे पैड़ी बहुत होगी चल जावे फिर वो काश को जाके आने फिर हाँ वो सरपंच तेन मैं पहला मेरी गल सुन ला तेन मैं उदन भी कहा तू एम एल ए सरपंच की सीट छड़ दे ना उठ तू हजे तेरे बंदे के खिलाफ खड़ा मेरे बंदे के खिलाफ खड़ा होगा चल हो जा फिर तेन भी देखने कि टाइम उठेगा तू मेरे ना माफिया बहुत है तू हजे कल का सरपंच मैं 25 साल हो गए एम एल ए सीट से बैठा कोई ना देख लांगे तू आ जी चल कोई नहीं देखा अकड़ के बहुत गल कर दिया भी करना पेगा पर्दाफाश कर फिर हूं तो 2 दिन ही रह गए सीटा च चल सरपंच का अपना बंदा ही बनूगा हरजीत ये की है लली छली दे बाग है देखते हैं फिर करते हैं हरजीत हैलो हाँ जी एमएलए साहब सत्या जी और सत श्रीकाल सारा फंड देता है लोगों हाँ जी बैंक वोट पक्का जी अपने इतकी
ਵੈਰੀ ਗੁੱਡ ਬੇਟਾ ਹਾਂਜੀ ਹਾਂਜੀ ਹੋਰ ਠੀਕ ਹੋ ਜੀ ਠੀਕ ਆ ਤੇ ਪਰਸੋਂ ਫਿਰ ਇਲੈਕਸ਼ਨ ਆ ਮੈਨੂੰ ਆਵਾਂ ਕਿ ਨਾ ਆਵਾਂ ਮੈਂ ਆ ਜਿਓ ਜੀ ਤੁਹਾਡਾ ਆਸ਼ੀਰਵਾਦ ਚਾਹੀਦਾ ਜੀ ਚਲੋ ਠੀਕ ਆ ਆ ਠੀਕ ਹੈ ਜੀ ਓਕੇ ਸਤਿ ਸ਼੍ਰੀ ਅਕਾਲ ਜੀ ਓਕੇ ਓਕੇ ਪਰਸੋਂ ਫਿਰ ਜਾਣਾ ਵੀ ਆ ਜਿੱਤਣਾ ਤਾਂ ਆਪਣਾ ਬੰਦਾ ਹੀ ਆ ਕੋਈ ਨਹੀਂ ਚਿੰਤਾ ਨਾ ਕਰੋ ਹੁਣ ਆਪਾਂ ਕਰੇ ਹੁਣ ਹਾਰ ਗਿਆ ਉਹ ਜਿੱਤ ਗਏ ਮੈਂ ਉਹਨੂੰ MLA ਨੂੰ ਚੈਲੰਜ ਵੀ ਕੀਤਾ ਸੀ ਆ ਕੋਈ ਨਾ ਫਿਰ ਦੇਖਦੇ ਹਾਂ ਹਾਰੇ ਦਾ ਬਦਲਾ ਲਵਾਂਗੇ ਚੱਲ ਫਿਰ MLA ਨੂੰ ਚੱਕਾਂਗੇ ਮੱਥੇ ਮਾਰੂੰਗਾ ਮੈਂ ਆਪਾਂ ਜਿੱਤ ਗਏ ਆਪਾਂ ਕੀ ਲੈਣਾ ਸਰਪੰਚੀ ਐਤਕੀ ਫੱਟਦੇ ਪਈ ਸੀ ਆਪਣੀ ਚਲੋ ਆਪਾਂ ਹੁਣ ਕੀ ਕਰ ਸਕਦੇ ਹਾਂ MLA ਦਾ ਆਪਾਂ ਫੋਨ ਹੀ ਨਹੀਂ ਚੱਕਦੇ ਠੀਕ ਹੈ ਜਿੱਤਾ ਪਾ ਕੇ ਨਿਆਰੇ ਲੋਕ ਆਪਣਾ ਬੰਦਾ ਜਿੱਤਦਾ ਗਿਆ ਹੁਣ ਉਹਦੇ ਨਾਲ ਗੱਲ ਤਾਂ ਕਰਕੇ ਵੀ ਯਾਰ ਆਪਣਾ ਹਿੱਸਾ ਵੀ ਦੇ ਦੇ ਹੁਣ ਮਹੀਨੇ ਬਾਅਦ ਹਿੱਸਾ ਆਉਣ ਲੱਗ ਗਿਆ ਹਿੱਸਾ ਦੇ ਦੇ ਆਪਣਾ ਚੱਕ ਲਾ ਫੋਨ ਭਰਾਵਾ ਕੱਟਦਾ ਮੇਰਾ ਫੋਨ ਕੱਟਦਾ ਮੇਰਾ ਫੋਨ ਕੱਟਿਆ ਹਰਜੀਤ ਨੇ ਚੰਬਲ ਗਿਆ ਇਹ MLA ਬਣ ਕੇ ਸਰਪੰਚ ਬਣ ਕੇ ਕੋਈ ਨੀ ਇਹ ਸਰਪੰਚਾਂ ਨੂੰ MLA ਦੀ ਪਾਵਰ ਪਤਾ ਕੀ ਆ ਵੱਡੇ ਸਰਪੰਚ ਆਏ ਇਹਨਾਂ ਨੂੰ MLA ਦੀ ਪਾਵਰ ਪਤਾ ਕੀ ਆ ਵੀ ਆਪਾਂ ਇੰਨੇ ਟਾਈਮ ਦੇ 25 ਸਾਲ ਹੋ ਗਏ ਆਪਾਂ ਨੂੰ ਗੁੰਡਾਗਰਦੀ ਵੀ ਕਰਦੇ ਹਾਂ ਵਿੱਚ MLA ਦੀ ਸੀਟ ਵੀ ਆਪਣੀ ਆ ਅਰਬਾਂ ਰੁਪਇਆ ਆਪਣੇ ਘਰੇ ਪਿਆ ਇਹ ਕਰਨਗੇ ਮੁਕਾਬਲਾ ਗੱਲੀਆਂ ਦੇ ਬਾਗ ਹੈ ਤਾਂ ਚੱਲ ਦੇਖਦੇ ਹਾਂ ਫਿਰ ਜਾ ਕੇ ਤਾਂ ਆਉਣਾ ਹੀ ਪਊਗਾ ਉਹਦੇ ਕੋਲ ਉਹਨੂੰ ਇਹੋ ਜਿਹੇ ਖੇਚ ਪਸਾਊਗਾ ਹੁਣ ਸਾਰੀ ਜ਼ਿੰਦਗੀ ਉਹਦੀ ਜੇਲ੍ਹ 'ਚ ਕੱਟੀ ਜਾਊ ਚੱਲ ਜਾਂਦੇ ਹਾਂ ਫਿਰ MLA ਸਾਹਿਬ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹਾਂਜੀ ਹੁਣ ਦੱਸੋ ਜੀ ਹੁਣ ਤੈਨੂੰ ਹੁਣ ਸਬਕ ਮਿਲ ਗਿਆ ਵੀ MLA ਨਾਲ ਕੀ ਗੱਲ ਕਰਨ ਦਾ ਕੀ ਮਤਲਬ ਹੁੰਦਾ ਗਾ ਤੂੰ ਮੇਰੇ ਨਾਲ ਕਰਕੇ ਗੱਲ ਕਰਦਾ ਸੀਗਾ ਉਹਦਾ ਸੌਰੀ ਹੁਣ ਤੈਨੂੰ ਇੱਕ ਮੈਂ ਡੀਲ ਬਖਸ਼ਣੀ ਹੈ ਉਹਰੇ ਹਾਂਜੀ ਮੇਰੀ ਗੱਲ ਜਿਹੜਾ ਹੁਣ ਸਰਪੰਚ ਉੱਠਿਆ ਗਾ ਹਾਂਜੀ ਉਹਨੇ ਮੇਰੇ ਨਾਲ ਧੋਖਾ ਕੀਤਾ ਹਾਂਜੀ ਤੇ ਉਹਦਾ ਨਾਂ ਤੂੰ ਇਹੋ ਜਿਹੇ ਕਿਸੇ ਫਸਾਈ ਉਹਨੂੰ ਵੀ ਸਾਰੀ ਜ਼ਿੰਦਗੀ ਨੂੰ ਨਿਕਲ ਸਕੇ ਤੇ ਮੈਨੂੰ ਕੀ ਪ੍ਰੋਫਿਟ ਹੋਊਗਾ ਜੀ ਤੁਹਾਨੂੰ ਜਿੰਨੀ ਵੀ ਉਹਦੀ ਸਾਰੀ ਪ੍ਰੋਪਰਟੀ ਆ ਉਹਦਾ ਤੈਨੂੰ 50% ਰੁਪਏ ਹਿੱਸਾ ਮਿਲੂਗਾ ਠੀਕ 50% ਬਹੁਤ ਨਾਲ ਤਾਂ ਇੰਨੀ ਭੈੜੀ ਹੋਣੀ ਚਾਹੀਦੀ ਹੈ ਨਾ ਵੀ ਸਾਰੀ ਜ਼ਿੰਦਗੀ ਯਾਦ ਰੱਖੇ ਕੋਈ ਨਹੀਂ ਇਹਨੂੰ ਹੁਣ ਦੋਵਾਂ ਨੂੰ ਫਸਾਵਾਂਗੇ ਆਪਾਂ ਜਿਹੜੇ ਉਹ 50% ਹਿੱਸਾ ਲਊਗਾ ਨਾ ਆਕਾਸ਼ ਉਹ ਵੀ ਆਪਾਂ ਹੜਪ ਲਾਂਗੇ ਦੇਖੀ ਜਾਊਗੀ MLA ਆ ਕੁਛ ਵੀ ਕਰ ਸਕਦੇ ਹਾਂ ਆਕਾਸ਼ ਕੋਲ ਮਿਲ ਕੇ ਗਏ 3-4 ਲੱਖ ਰੁਪਏ ਦੀ ਲੋੜ ਹੈ ਲੈ ਕੇ ਗਏ ਸਰਪੰਚ ਜੀ ਦੇ ਲਾਗੇ ਜੀ ਹੁਣ ਜਾ ਕੇ ਲੋੜ ਆ ਜੀ ਚਲੋ ਫਿਰ ਚੱਲ ਦੂੰ ਕੀ ਹਾਲ ਆ ਧੰਨਵਾਦ ਮਿਲਦੇ ਆ ਠੀਕ ਆ ਠੀਕ ਆ ਬਾਈ ਹੋਰ ਠੀਕ ਆ ਠੀਕ ਆ ਬਾਈ ਟਾਈਮ ਨਾਲ ਪੈਸੇ ਮੋੜਦੀ ਹੋਰ ਆਪਾਂ ਨੂੰ ਖੇਡ ਚਾਹੀਦਾ ਨਹੀਂ ਨਹੀਂ ਟਾਈਮ ਨਾਲ ਪੈਸੇ ਮੋੜਾਂਗੇ ਆਪਾਂ ਕੋਈ ਟੈਨਸ਼ਨ ਨਹੀਂ ਤੈਨੂੰ ਵੱਧ ਮੋੜੂੰਗਾ 15 ਲੱਖ ਦੂੰਗਾ ਇਹਦਾ ਬਸ ਠੀਕ ਆ ਹੋਰ ਸੁਣਾ ਕੀ ਗੱਲ ਬਸ ਵਧੀਆ ਤਾਂ ਮਾਰਿਆ ਕਰੀਂਗਾ ਦੇਖ ਜਿਹੜਾ ਫਿਰ ਠੀਕ ਆ ਕੋਈ ਆ ਜਾ ਕਰਾਂਗੇ ਆਪਾਂ ਠੀਕ ਆ ਹੋਰ ਸੁਣਾ ਠੀਕ ਆ ਚੱਲ ਚੱਲ ਯਾਰ ਜੀ ਤੈਨੂੰ ਯਾਰ ਵੀ ਰੰਗਿਆ ਤੇ ਪੈਸੇ ਫੜਿਆ ਤੂੰ ਕੋਈ ਨਹੀਂ ਚੱਲ ਚੱਲ 1 ਲੱਖ ਰੁਪਈਆ ਲੈ ਲਿਆ ਤੇ 10 ਲੱਖ ਹਾਂ ਬਾਈ ਮੇਰਾ ਹੁਣ ਫੋਨ ਵੀ ਨਹੀਂ ਚੱਕਦਾ ਹੈ ਤਾਂ ਲੱਗੀ ਆ ਉਹ ਕੋਈ ਗੱਲ ਨਹੀਂ ਜੀ ਫਿਰ ਕੋਈ ਗੱਲ ਨਹੀਂ ਤੈਨੂੰ ਮੈਂ ਰਿਸ਼ਵਤ ਨਹੀਂ ਤੈਨੂੰ ਦੇਖ ਲਿਆ ਹੁਣ ਮੈਂ ਤੇਰੀ ਵੀਡੀਓ ਬਣਾ ਲਈ ਤੇ ਤੂੰ ਬਸ ਹੁਣ ਜਾਂਦਾ ਦੇਖੀ ਉਹ ਗਲਤੀ ਹੋ ਗਈ ਮਾਫ ਗਲਤੀ ਗੁਲਤੀ ਨਹੀਂ ਮਾਫ ਮੇਰਾ ਫੋਨ ਨਹੀਂ ਚੱਕਿਆ ਨਾ ਤੇਰਾ ਐਵੇਂ ਹੋਈ ਚੱਲਦੀ 3 ਕਰੋੜ ਦੇ ਦੋ 3 ਕਰੋੜ ਕੀ ਮੈਨੂੰ 10 ਕਰੋੜ ਵੀ ਦੇਗਾ ਤਾਂ ਵੀ ਨਹੀਂ ਮਾਫ ਕਰਦਾ ਹੁਣ ਤੈਨੂੰ ਮੈਂ ਕੋਈ ਗੱਲ ਨਹੀਂ ਜੀ DSP ਨੂੰ ਫੋਨ ਲਾ ਗਏ ਹੁਣ ਹੈਲੋ ਹਾਂ DSP ਮਾਫ ਕਰ ਦੇ ਜੀ ਦੋ ਮਿੰਟ ਰੁਕ ਇੱਧਰ ਗੱਲ ਕਰ ਰਿਹਾ ਮੈਂ ਤੈਨੂੰ ਸਮਝ ਨਹੀਂ ਲੱਗੀ ਤੈਨੂੰ ਗਲਤੀ ਹੋ ਹਾਂ DSP ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਆ ਜਿਹੜਾ ਹੁਣ ਸਰਪੰਚ ਨਹੀਂ ਬਣਿਆ ਹਾਂ ਇਹਨੂੰ ਬਸ ਇਹਦਾ ਕਾਊਂਟਰੀ ਕਰ ਦੇ ਮਾਫ ਨੀ ਤੈਨੂੰ ਮੈਂ ਪਹਿਲਾਂ ਵੀ 2 ਮਿੰਟ ਹੋਲਡ ਕਰ ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਨਾ ਵੀ ਮੇਰੇ ਨਾਲ ਪੰਗਾ ਨਾਲ ਹੈ ਤੂੰ ਨਹੀਂ ਸਮਝ ਚਲੋ ਠੀਕ ਹੈ ਜੀ ਹੁਣ ਤੈਨੂੰ ਪਤਾ ਲੱਗੂ ਹਾਂ ਬਸ ਹੁਣ ਹੀ ਆ ਜਾਓ ਚੱਕ ਕੇ ਲੈ ਜਾਓ ਇਹਨੂੰ ਠੀਕ ਹੈ ਚਲੋ ਕੋਈ ਗੱਲ ਨਹੀਂ ਚੱਲ ਤੇਰਾ ਤਾਂ ਖੇਲ ਖਤਮ ਹੋ ਗਿਆ